ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਜੀ ਸਾਰਿਆਂ ਦਾ? ਆਪਣੇ ਚੈਨਲ ਤੇ ਸਾਰੇ ਵੀਰਾਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਕਰਦੇ ਹਾਂ ਜੀ। ਪਹਿਲਾਂ ਤਾਂ ਵੀਰ ਆਪਣੇ ਚੈਨਲ ਦਾ WhatsApp ਨੰਬਰ ਨੋਟ ਕਰ ਲਓ ਜੀ, ਸਕਰੀਨ ਦੇ ਉੱਤੇ ਲਿਖਿਆ ਆ ਰਿਹਾ। ਜੇ ਕਿਸੇ ਮੇਰੇ ਵੀਰ ਨੇ ਆਪਣੇ ਚੈਨਲ ਤੇ ਕੋਠੀ ਦੀ ਵਾਲੀ ਕਰਾਉਣੀ ਹੈ ਜੀ ਵੇਚਣ ਖਾਤਰ, ਤਾਂ ਵੀਰ ਜਿਹੜਾ ਨੰਬਰ ਸਕਰੀਨ ਤੇ ਲਿਖਿਆ ਆ ਰਿਹਾ ਆਪਣਾ WhatsApp ਨੰਬਰ ਹੈ, ਇਸੇ ਨੰਬਰ ਤੇ ਘੱਟੋ ਘੱਟ 5-7 ਫੋਟੋਆਂ ਕੋਠੀ ਦੀਆਂ ਸਾਫ ਸੁਥਰੀਆਂ ਖਿੱਚ ਕੇ ਵਧੀਆ ਪੂਰੀਆਂ ਤੇ ਬਾਕੀ ਦੀ ਸਾਰੀ ਜਾਣਕਾਰੀ ਦੇ ਨਾਲ ਭੇਜ ਦਿਓ ਜੀ, ਆਪਾਂ ਤੁਹਾਡੀ ਐਡ ਕਰ ਦਾਂਗੇ। ਤੇ ਇੱਕ ਬੇਨਤੀ ਹੈ ਜੀ ਨਿੱਕੀ ਜੀ, ਜਦੋਂ ਵੀਰ ਤੁਸੀਂ ਆਪਣੇ ਕੋਲੇ ਫੋਟੋਆਂ ਸੈਂਡ ਕਰ ਦਿਓ ਕੋਠੀ ਦੀਆਂ, ਤੇ ਜਿਹੜੀ ਉਹਦੀ ਜਾਣਕਾਰੀ ਹੈ ਕੋਠੀ ਦੀ ਉਹ ਸਾਰੀ ਭੇਜਿਆ ਕਰੋ, ਜਿਵੇਂ ਕਿ ਰੇਟ ਤੇ ਕਿੰਨੀ ਥਾਂ 'ਚ ਕੋਠੀ ਬਣੀ ਹੋਈ ਹੈ, ਕਿੰਨੇ ਕਮਰੇ ਨੇ ਤੇ ਕਦੋਂ ਕੋਠੀ ਬਣਾਈ ਸੀ, ਸਾਰਾ ਕੁਝ ਲਿਖ ਕੇ ਭੇਜਿਆ ਕਰੋ ਜੀ। ਤੇ ਹੁਣ ਆਪਾਂ ਵੀਡੀਓ ਸਟਾਰਟ ਕਰਦਾਂ ਜੀ। ਆਪਣੇ ਕੋਲੇ ਕੋਠੀ ਆਈ ਹੈ ਵੀਰ, ਡਬਲ ਫਲੋਰ ਕੋਠੀ ਆ, 2 ਮੰਜ਼ਿਲ ਵਾਲੀ ਤੇ ਪੂਰੀ ਸੋਹਣੀ ਆ ਜੀ, ਤੇ ਵਧੀਆ ਡਿਜ਼ਾਈਨ ਦੀ ਕੋਠੀ ਆ ਹਾਂ। ਤੇ ਅੰਦਰ ਬਾਹਰੋਂ ਬਾਕੀ ਫੋਟੋ ਆ ਰਹੀਆਂ ਤੁਸੀਂ ਦੇਖ ਰਹੇ ਹੋ, ਤੇ ਸਾਰਾ ਕੰਮ ਵੀ ਇਹਨੇ ਕੋਠੀ ਦਾ ਕਰਵਾ ਰੱਖਿਆ, ਫਰਨੀਚਰ ਦਾ, ਲੱਕੜ ਦਾ ਤੇ ਜੋੜੀਆਂ ਦਾ, ਗੇਟ, ਲਾਈਟਿੰਗ, ਫੀਟਿੰਗ ਤੇ ਡਾਊਨ ਸੀਲਿੰਗ ਸਾਰਾ ਕੁਝ ਤਿਆਰ ਹੈ ਜੀ। ਤੇ ਵਧੀਆ ਰੂਮ ਨੇ ਤੇ ਪੂਜਾ ਰੂਮ ਵੀ ਤਿਆਰ ਹੈ, ਤੇ ਵਧੀਆ ਪੂਰੀ ਸੋਹਣੀ ਟੋਪ ਦੀ ਵੀ ਕੋਠੀ ਹੈ, ਸਾਰਾ ਕਿਚਨ ਤਿਆਰ ਹੈ, ਕਿਚਨ ਦਾ ਜਿੰਨਾ ਅਲਮਾਰੀਆਂ ਦਾ ਫਰਨੀਚਰ ਦਾ ਕੰਮ ਹੋਇਆ ਸਾਰਾ ਹੋਇਆ ਜੀ। ਤੇ 101 ਸਕੁਐਰ ਗਜ ਕੋਠੀ ਦੀ ਸਾਰੀ ਥਾਂ ਹੈਗੀ, ਤੇ ਪਟਿਆਲੇ ਹਾਈਵੇ ਰੋਡ ਤੇ ਜੀਰਕਪੁਰ ਮਾਲਕਵੀਰ ਦਾ ਏਰੀਆ ਜੀ। ਤੇ ਡਿਮਾਂਡ ਵੀ ਇਹਨੇ ਦੱਸੀ ਨਹੀਂ, ਤੇ ਸਾਰੇ ਵੀਰਾਂ ਨੂੰ ਕਹਿਣਾ ਹੁੰਦਾ ਜੀ ਵੀਡੀਓ ਦੀ ਸਟਾਰਟਿੰਗ 'ਚ ਕਿ ਜਿਹੜੀ ਜਾਣਕਾਰੀ ਹੈ ਉਹ ਸਾਰੀ ਦਿਆ ਕਰੋ। ਤੇ ਮਾਲਕਵੀਰ ਦਾ ਨੰਬਰ ਲੈ ਲਓ ਜੀ, 78374-49-400-56, ਤੇ ਇਹਨਾਂ ਨੂੰ ਇਸੇ ਨੰਬਰ ਤੇ ਫੋਨ ਕਰਕੇ ਵੀਰ ਤੇ ਕੋਠੀ ਬਾਰੇ ਕੋਈ ਹੋਰ ਜਾਣਕਾਰੀ ਲੈਣੀ ਹੋਵੇ ਲੈ ਸਕਦੇ ਹੋ ਤੁਸੀਂ, ਤੇ ਰੇਟ ਵੀ ਫੋਨ ਤੇ ਪਤਾ ਕਰ ਲਿਓ ਜੀ, ਤੇ ਇਹਨਾਂ ਨੂੰ ਫੋਨ ਕਰਕੇ ਤੇ ਜਾ ਕੇ ਬਾਕੀ ਦੇਖ ਕੇ ਤੇ ਕੋਠੀ ਨੂੰ ਖਰੀਦ ਸਕਦੇ ਹੋ। ਤੇ ਅੱਜ ਲਈ ਇਹਨੇ ਵੀਰ ਜੀ, ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਕਮੈਂਟ ਨਹੀਂ ਕਰਦੇ ਵੀਰ, ਕਮੈਂਟ ਜ਼ਰੂਰ ਕਰਿਆ ਕਰੋ, ਤੇ ਵੀਡੀਓ ਨੂੰ ਲਾਈਕ ਨਹੀਂ ਕਰਦੇ ਤੇ ਬਹੁਤ ਮਿਹਨਤ ਲੱਗਦੀ ਆ ਭਰਾ ਵੀਡੀਓ ਬਣਾਉਣ 'ਚ, ਹਰ ਰੋਜ਼ ਤੁਹਾਡੇ ਲਈ ਨਵੀਂ ਤੋਂ ਨਵੀਂ ਕੋਠੀ ਲੱਭ ਕੇ ਲਿਆਉਣਾ ਪੂਰੀ ਸੋਹਣੀ ਤਿਆਰ, ਤੇ ਤੁਹਾਡੇ ਕਰਕੇ ਕਰੀਦਾ ਵੀਰ ਸਾਰਾ ਕੁਛ। ਤੇ ਯਾਰ ਸਪੋਰਟ ਕਰਿਆ ਕਰੋ, ਲਾਈਕ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਥੱਲੇ ਇੱਕ ਰੈਡ ਕਲਰ ਦਾ ਬਟਨ ਹੋਊਗਾ ਉਹਨੂੰ ਦੱਬ ਦਿਓ, ਨਾਲ ਇੱਕ ਬੈਲ ਆਈਕਨ ਹੋਊਗਾ ਉਹਨੂੰ ਆਲ ਤੇ ਸੈੱਟ ਕਰਕੇ ਜ਼ਰੂਰ ਦੱਬ ਦਿਓ। ਤੇ ਮਿਲਦੇ ਹਾਂ ਵੀਰ ਜਲਦੀ ਇਸੇ ਤਰ੍ਹਾਂ ਦੀ ਇੱਕ ਨਵੀਂ ਕੋਠੀ ਤੇ ਨਵੀਂ ਵੀਡੀਓ ਦੇ ਨਾਲ ਜੀ, ਤੇ ਜੁੜੇ ਰਹੋ ਜੀ ਵੀਰ ਆਪਣੇ ਚੈਨਲ ਦੇ ਨਾਲ।